ओगे कहानीकार जिंदर होरां दी लिखी हुई कहानी है जित। नींद मेरे वश च नहीं रही, मेरे सामने तो प्रश्नों की विशाल दुनिया उसरी हुई है। मसलन, औरत नूं मौत तो डर क्यों नहीं लगा? कि वह पागल सी? कि उसने मौत के अर्थां नूं समझ लिया सी? कि वह अपने बच्चे की बीमारी से इन्नी चिंतित सी कि उसनों मौत का डर ही भुल गया सी? कि कार विच मरन वालियां च उसका खावंद भी सी? वो कौन सी? वो कित्थों आई सी? वो कित्थे चली सी? वो किन्हां नाल जा रही सी? वो कार विचों किवें भज गई सी? कि कुदरत ने उसनों जीवन का मौका दिता सी? जे उसनों जीवन का मौका दिता सी ते की उसने मेरे हथों ही मरना सी? मैं पौनी एक बोतल पी चुका सां, पर जिमें मेरे नाल पहला भी कई बार होया सी, उमें मैं बेसुरत नहीं होया सां। मैनू पूरी सुरत सी। मैं मोबाइल ते ब्लू फिल्म लाई हुई सी। 5 मिंट देखण बाद मैं बंद कर दिती सी। सूफियाना गीत लाए सन, पर मन सी कि किसी एक बिंदु ते अटक नहीं रहा सी। मैनू अपनी इस भटकण बारे पता सी। मैं उन्हां पलां नूं याद नहीं करना चाहुंदा सां, याद नहीं रखना चाहुंदा सां, पर वो पल मैनू वार वार दिस रहे सन। जदों दा इत्थे आया हाँ, पता नहीं मैं किन्नी वार शूट आउट कीता है। मैनू तां इन्ना कु पता है कि मैनू हुक्म मिलदा सी ते मैं उस हुक्म नूं ओबे करदा सां। इस विचकार सोचण ते भावक होण दा समां कदी मिलिया ही नहीं। अखां तेजी नाल इधर उधर घूमदियां, कन्न होर चौकस हो जांदे, दिमाग होर सुचेत हो जांदा। की पता लगदा कि दुश्मन कित्थों निकल आवेगा, किहड़ा दुश्मन होवेगा, किहड़े रूप विच होवेगा। मेरा मन खुली फिजा च घूमण नूं कीता सी। कमरे अंदर मेरा दम घुट रहा सी। मैं बाहर जांदा जांदा मुड़ फिर बैड ते आ के डिग पिया सां। बाहर भी मौत सी, अंदर भी मौत सी, सन्नाटा सी, किसी पास्यों भी कोई आवाज़ नहीं आ रही सी। मैं जैकेट दी अंदरली जेब च रखी गीता विच्चों मौत दे अर्थ लभणे शुरू कीते सन। दूजे अध्याय दे श्लोक नंबर 28 ते लिखिया सी, सारे जीव जन्म तो पहला अप्रगट सन ते मरण तो बाद मुड़ अप्रगट हो जाणगे। वो तो सिर्फ विचकार ही कुछ देर लई प्रगट नज़र आते हैं, इसलिए शोक करने वाली किहड़ी गल है? कुछ चिर लई मेरा मन शांत हो गया सी। मैनू लगा सी कि मैं कुछ भी गलत नहीं कीता सी। मैं तो अपने फर्ज निभाए सन, मेरी ड्यूटी सी जिहड़ी कि मैं निभाई सी। जे किते कुताही कर जांदा तां इह काम माइकल जां नैश ने कर देना सी। ये भी हो सकता सी कि मैं उन्हां दियां नज़रां विच छक्की बंदा हो जाता ते ओ किसे वेले भी मैनू मौत दा मूंह दिखा देंदे। अजिहियां अनेकां घटनावां वापरियां सन। मैं अपने आप नूं तकड़ा करन लई बोतल च बची शराब नाल गलास भर लिया सी, इक्को साही पी गया सां। मेथों फर्जां दे अर्थां दी कोई कन्नी नहीं फड़ी गई सी। मैं इस संबंधी किसी नाल गल करनी चाहुंदा सां। मैनू गीता च कृष्ण दे अर्जन नूं कहे शब्द याद आए सन, अपने फर्जां लई युद्ध करन तों वध के किसी योधे लई होर कुछ नहीं हुंदा। फिर मैनू इंडिया च बैठी मम्मी दा ख्याल आया सी। उन्हां हटकोरे भरदिआं होइआं कह देणा सी, हरमिंदर सानू नहीं चाहीदी तेरी आ मर जाणी नौकरी, असीं अमरीका तों की लैणा, तूं घर आ जा, दो रोटियां अचार नाल खा लवांगे, सुख दी नींद तां सौवांगे, मैं तेरी कोई गल नहीं सुननी। साडे धर्म च गां ते औरत नूं मारना घोर पाप हुंदा, मेरा अपना पुत ये पाप करे इदू तां रब मैनू चुक लवे। सानू किसी की जित नहीं चाहीदी, इदां दी जित नालों हार ही चंगी आ। दूजा ख्याल मेरी गोरी गर्लफ्रेंड मैरी दा आया सी। मैं ये गल चंगी तरह जाणदा सी
ਕਿ ਪਹਿਲਾਂ ਉਸਨੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ ਸੀ, ਫਿਰ ਸਮਝਾਉਣ ਦੇ ਲਹਿਜ਼ੇ 'ਚ ਕਹਿਣਾ ਸੀ, ਹੈਰੀ ਮੈਂ ਤੈਨੂੰ ਕਿੰਨੀ ਵਾਰ ਕਹਿ ਚੁੱਕੀ ਹਾਂ ਕਿ ਪਹਿਲਾਂ ਆਪਣੇ ਅੰਦਰ ਬੈਠੇ ਇੰਡੀਅਨ ਨੂੰ ਮਾਰ, ਤੂੰ ਇਸ ਗੱਲ ਨੂੰ ਕਿਉਂ ਭੁੱਲ ਜਾਂਦਾ ਕਿ ਤੂੰ ਹੁਣ ਅਮੈਰੀਕਨ ਹੈ, ਤੂੰ ਅਮੈਰੀਕਨ ਆਰਮੀ ਦਾ ਅਹਿਮ ਸੋਲਜਰ ਹੈ, ਸਰਕਾਰ ਤੈਨੂੰ ਇਸੇ ਗੱਲ ਦੀ ਤਨਖਾਹ ਦਿੰਦੀ ਆ, ਤੂੰ ਸਿਰਫ ਅਤੇ ਸਿਰਫ ਜਿੱਤ ਬਾਰੇ ਸੋਚ। ਹੁਣ ਸਵਾਲ ਜਿੱਤ ਅਤੇ ਹਾਰ ਦਾ ਖੜਾ ਹੋ ਗਿਆ ਸੀ, ਕਿਸ ਦੀ ਹਾਰ ਹੋਈ, ਕਿਸ ਦੀ ਜਿੱਤ ਹੋਈ ਸੀ, ਇਸ ਬਾਰੇ ਮੈਂ ਕੀ ਕਹਾਂ। ਫਿਰ ਮੇਰਾ ਧਿਆਨ ਤੇਰੇ ਵੱਲ ਗਿਆ ਸੀ, ਮੈਂ ਘੜੀ 'ਤੇ ਸਮਾਂ ਦੇਖਿਆ ਸੀ, ਇੰਡੀਆ ਦੀ ਰਾਤ ਦਾ 1:30 ਵਜਿਆ ਸੀ, ਤੂੰ ਤਾਂ ਘੂਕ ਸੁੱਤਾ ਪਿਆ ਹੋਵੇਂਗਾ ਆਪਣੀ ਬੀਵੀ ਨਾਲ, ਜੇ ਮੈਂ ਤੈਨੂੰ ਉਠਾਲਦਾ ਤਾਂ ਤੂੰ ਔਖ ਮਹਿਸੂਸ ਕਰਨੀ ਸੀ, ਹੋ ਸਕਦਾ ਸੀ ਤੂੰ ਮੇਰਾ ਫੋਨ ਵੀ ਨਾ ਚੁੱਕਦਾ। ਮੈਂ ਕੰਧ ਨਾ ਢੋ ਲਾ ਕੇ ਅੱਜ ਦੀ ਹੋਈ ਬੀਤੀ ਤੈਨੂੰ ਲਿਖ ਰਿਹਾ ਹਾਂ, ਮੇਰੀ ਡਿਊਟੀ ਚੈੱਕ ਪੋਸਟ ਨੰਬਰ 3 'ਤੇ ਹੈ, ਸ਼ਹਿਰ ਨੂੰ ਜਾਣ ਲਈ ਜਿਹੜੀ ਸੜਕ ਮੇਰੇ ਕੋਲ ਦੀ ਜਾਂਦੀ ਹੈ ਉਸ 'ਤੇ ਪਹਿਲੀ ਚੈੱਕ ਪੋਸਟ ਸ਼ਹਿਰੋਂ ਕਾਫ਼ੀ ਬਾਹਰ ਹੈ, ਸ਼ਹਿਰ 'ਚ ਜਾਣ ਵਾਲਿਆਂ ਦੀ ਚੈਕਿੰਗ ਸਭ ਤੋਂ ਪਹਿਲਾਂ ਇਸੇ ਚੈੱਕ ਪੋਸਟ 'ਤੇ ਹੁੰਦੀ ਹੈ, ਦੂਸਰੀ ਚੈੱਕ ਪੋਸਟ ਇਸ ਤੋਂ ਮੀਲ ਕੁ ਦੂਰ ਹੈ, ਉਸ 'ਤੇ ਪਹਿਲੀ ਚੈੱਕ ਪੋਸਟ ਤੋਂ ਲੰਘ ਆਏ ਲੋਕਾਂ ਦੀ ਫਿਰ ਚੈਕਿੰਗ ਹੁੰਦੀ ਹੈ, ਮੇਰੇ ਵਾਲੀ ਚੈੱਕ ਪੋਸਟ ਸ਼ਹਿਰ ਦੇ ਬਿਲਕੁਲ ਨੇੜੇ ਹੈ, ਪਹਿਲੀਆਂ 2 ਚੈੱਕ ਪੋਸਟਾਂ 'ਚੋਂ ਲੰਘ ਕੇ ਆਈ ਟ੍ਰੈਫਿਕ ਦੀ ਚੈਕਿੰਗ ਵੇਲੇ ਜੇ ਕੋਈ ਮਾੜੀ ਮੋਟੀ ਅਣਗਹਿਲੀ ਰਹਿ ਵੀ ਜਾਂਦੀ ਹੈ ਤਾਂ ਉਹ ਮੇਰੇ ਕੋਲੋਂ ਨਹੀਂ ਲੁਕ ਸਕਦੀ, ਮੇਰੇ ਵਾਲੀ ਚੈੱਕ ਪੋਸਟ ਤਾਂ ਬਿਲਕੁਲ ਬਰੀਕ ਛਾਨਣੀ ਵਰਗੀ ਹੈ, ਸਾਡੇ ਇੰਚਾਰਜ ਤੋਂ ਬਿਨਾਂ ਸਾਡੇ 'ਚੋਂ ਕੋਈ ਵੀ ਵੱਡੀ ਉਮਰ ਦਾ ਨਹੀਂ ਹੈ, ਸਿਰਫ ਮਾਈਕਲ 25 ਸਾਲਾਂ ਦਾ ਹੈ, ਬਾਕੀ ਸਭ 21 ਤੋਂ 23 ਸਾਲਾਂ ਦੇ ਵਿਚਕਾਰ ਦੇ ਹਨ, ਕਿਸੇ ਨੇ ਵੀ ਆਰਮੀ ਕੈਰੀਅਰ ਸ਼ੌਂਕ ਵਜੋਂ ਨਹੀਂ ਚੁਣਿਆ, ਹਰੇਕ ਜਣਾ ਕਿਸੇ ਨਾ ਕਿਸੇ ਮਜਬੂਰੀ ਵੱਸ ਆਰਮੀ 'ਚ ਆਇਆ ਹੈ, ਇਹਨਾਂ ਮੁੰਡਿਆਂ ਨੇ ਯੂਨੀਵਰਸਿਟੀ ਦੀ ਪੜ੍ਹਾਈ ਕਰਨ ਲਈ ਸਰਕਾਰ ਤੋਂ ਆਰਥਿਕ ਮਦਦ ਲਈ ਸੀ, ਇਸੇ ਮਦਦ ਕਰਕੇ ਇਹਨਾਂ ਨੂੰ ਰਿਜ਼ਰਵ ਆਰਮੀ ਵਿੱਚ ਭਰਤੀ ਹੋਣਾ ਪਿਆ ਸੀ, ਰਿਜ਼ਰਵ ਉਹ ਜਿਨ੍ਹਾਂ ਨੂੰ ਐਮਰਜੈਂਸੀ ਵੇਲੇ ਆਰਮੀ ਵਿੱਚ ਬੁਲਾਇਆ ਜਾਂਦਾ ਹੈ, ਇਹਨਾਂ ਨੂੰ ਆਪਣੀ ਪੜ੍ਹਾਈ ਅਤੇ ਨੌਕਰੀਆਂ ਕਰਨ ਦੀ ਖੁੱਲ੍ਹ ਹੈ, ਇਹਨਾਂ 'ਚੋਂ ਬਹੁਤਿਆਂ ਨੇ ਅਜੇ ਆਪਣੀ ਪੜ੍ਹਾਈ ਵੀ ਪੂਰੀ ਨਹੀਂ ਸੀ ਕੀਤੀ ਕਿ ਇਰਾਕ ਵਿੱਚ ਆਪਰੇਸ਼ਨ ਇਰਾਕੀ ਫਰੀਡਮ ਸ਼ੁਰੂ ਹੋ ਗਿਆ ਸੀ। ਮੇਰੀ ਮਜ਼ਬੂਰੀ ਇਹਨਾਂ ਤੋਂ ਵੱਖਰੀ ਕਿਸਮ ਦੀ ਹੈ, ਮੈਨੂੰ ਆਰਮੀ ਵਿੱਚ ਭਰਤੀ ਹੋਣ ਕਰਕੇ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲੀ ਹੈ, ਹੁਣ ਮੈਂ ਆਪਣੇ ਇੰਡੀਆ ਰਹਿੰਦੇ ਫੈਮਿਲੀ ਮੈਂਬਰਾਂ ਨੂੰ ਅਮਰੀਕਾ ਬੁਲਾ ਸਕਦਾ ਹਾਂ, ਮੈਨੂੰ ਆਰਮੀ ਦੀ ਪੂਰੀ ਟ੍ਰੇਨਿੰਗ ਨਹੀਂ ਮਿਲੀ ਸੀ, ਇਰਾਕ 'ਚ ਭੇਜਣ ਤੋਂ 3 ਮਹੀਨੇ ਪਹਿਲਾਂ ਮੈਨੂੰ ਨਾਰਫੋਕ ਆਲਟੋਸ ਆਰਮੀ ਬੇਸ 'ਚ ਭੇਜਿਆ ਗਿਆ ਸੀ, 3 ਮਹੀਨਿਆਂ 'ਚ ਜਿੰਨੀ ਕੁ ਸੰਭਵ ਹੋ ਸਕਦੀ ਸੀ ਉਨੀ ਕੁ ਮੈਨੂੰ ਟ੍ਰੇਨਿੰਗ ਦਿੱਤੀ ਗਈ ਸੀ, ਫਿਰ ਆਲਟੋਸ ਏਅਰਫੋਰਸ ਤੋਂ ਮੈਨੂੰ ਜਹਾਜ਼ 'ਚ ਚੜ੍ਹਾ ਕੇ ਇੱਥੇ ਲਿਆ ਉਤਾਰਿਆ ਸੀ। ਮੈਨੂੰ ਇਰਾਕ ਦੇ ਭੂਗੋਲ ਬਾਰੇ ਮਾੜਾ ਮੋਟਾ ਪਤਾ ਸੀ, ਮੈਂ 3-4 ਕਿਤਾਬਾਂ ਪੜ੍ਹੀਆਂ ਸਨ, ਕੁਝ ਵੇਰਵੇ ਇੰਟਰਨੈੱਟ ਤੋਂ ਲੱਭੇ ਸਨ, ਮੈਨੂੰ ਪਤਾ ਲੱਗਾ ਸੀ ਕਿ ਸੁਦਾਮ ਹੁਸੈਨ ਦੇ ਰਾਜ ਦਾ ਤਖ਼ਤਾ ਪਲਟਣ ਉਪਰੰਤ ਸਰਕਾਰੀ ਦਫ਼ਤਰਾਂ, ਸਕੂਲਾਂ, ਯੂਨੀਵਰਸਿਟੀਆਂ, ਬੈਂਕਾਂ ਅਤੇ ਹਸਪਤਾਲਾਂ ਨੂੰ ਲੁੱਟ ਲਿਆ ਗਿਆ ਸੀ, ਵੱਡੇ ਪੱਧਰ 'ਤੇ ਤਬਾਹੀ ਹੋਈ ਸੀ। ਜਦੋਂ ਮੈਨੂੰ ਬਗਦਾਦ ਲਿਆ ਉਤਾਰਿਆ ਸੀ ਤਾਂ ਅਚਨਚੇਤ ਮੇਰੇ ਮੂੰਹੋਂ ਨਿਕਲਿਆ ਸੀ ਕਿ ਵਾਹ ਸਮਿਆ, ਤੂੰ ਇਹ ਧਰਤੀ ਵੀ ਵਿਖਾਉਣੀ ਸੀ। ਤੈਨੂੰ ਯਾਦ ਹੋਣਾ ਕਿ ਆਪਾਂ ਨੂੰ ਮੈਟ੍ਰਿਕ ਵਿੱਚ ਮਾਸਟਰ ਲਾਭ ਸਿੰਘ ਇਤਿਹਾਸ ਪੜ੍ਹਾਉਂਦਾ ਹੁੰਦਾ ਸੀ, ਉਹ ਪੜ੍ਹਾਉਂਦਾ ਪੜ੍ਹਾਉਂਦਾ ਇਤਿਹਾਸ ਤੋਂ ਬਾਹਰ ਦੀਆਂ ਗੱਲਾਂ ਵੀ ਦੱਸਦਾ ਸੀ। ਇੱਕ ਵਾਰ ਉਸਨੇ ਦੱਸਿਆ ਸੀ ਕਿ ਕਿਤੇ ਨਾ ਕਿਤੇ ਇਰਾਕ ਦੇ ਲੋਕਾਂ ਨਾਲ ਸਾਡੀ ਪੁਰਾਣੀ ਸਾਂਝ ਹੈ। ਸਬੂਤ ਵਜੋਂ ਉਸਨੇ ਦੱਸਿਆ ਸੀ ਕਿ ਇੱਕ ਵਾਰ ਉਸਦੇ ਦੋਸਤ ਦਾ ਬਾਪ ਇਰਾਕ ਦੇ ਕਿਸੇ ਪਿੰਡ ਵਿੱਚ ਗਿਆ ਸੀ, ਉੱਥੇ ਇੱਕ ਔਰਤ ਤਵੀ 'ਤੇ ਰੋਟੀਆਂ ਪਕਾ ਰਹੀ ਸੀ, ਬਿਲਕੁਲ ਉਸਦੀ ਮਾਂ ਵਾਂਗ। ਉਸਨੇ ਔਰਤ ਦੇ ਪੈਰੀਂ ਹੱਥ ਲਾਇਆ ਸੀ, ਉਸ ਅਸੀਸਾਂ ਦਿੱਤੀਆਂ ਸਨ, ਪਿਆਰ ਦਿੱਤਾ ਸੀ। ਮੈਂ ਬੜੀ ਚੌਕਸੀ ਨਾਲ ਆਪਣੀ ਡਿਊਟੀ ਕਰ ਰਿਹਾ ਸੀ, ਮਨ 'ਚ ਕਿਤੇ ਨਾ ਕਿਤੇ ਹਮੇਸ਼ਾ ਹੀ ਡਰ ਰਹਿੰਦਾ, ਇਹ ਡਰ ਤਾਂ ਕਮਰੇ 'ਚ ਆ ਕੇ ਵੀ ਖਤਮ ਨਹੀਂ ਹੁੰਦਾ। ਆਮ ਇਰਾਕੀਆਂ ਦਾ ਹਾਲ ਵੀ ਸਾਡੇ ਵਰਗਾ ਹੀ ਹੈ, ਜਦੋਂ ਕੋਈ ਟਰੱਕ ਜਾਂ ਕਾਰ ਰੁਕਦੀ ਹੈ ਤਾਂ ਅੰਦਰ ਬੈਠੀਆਂ ਸਵਾਰੀਆਂ ਦੇ ਮੂੰਹ ਬੱਗੇ ਹੋ ਜਾਂਦੇ ਹਨ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮਾੜੀ ਜਿਹੀ ਗਲਤ ਫਹਿਮੀ ਹੋਈ ਨਹੀਂ ਕਿ ਫੌਜੀਆਂ ਨੇ ਤਾੜ ਤਾੜ ਗੋਲੀਆਂ ਚਲਾ ਦੇਣੀਆਂ ਹਨ।
इस शहर विच हर रोज़ बंब धमाके हो रहे हैं, पर यह बंब धमाके करने वाले किस रस्ते अंदर बाहर लंघ जाते हैं इसका फौजियों को भी पता नहीं लगता। फौजियों का वाह तो अक्सर आम शहरियों नाल ही पैंदा है, इत्थे की कुछ हो रहा है मैनू आप नू नहीं पता लगता। ये तो गैरी का फोन आ जाए तो वह कई गल्लां दसती है, जां बर्लन तो जसवंत दसता है। एक दिन उसने दसिया कि नसीरिया की एक 18 साल की मुटियार थामीर जहद ने अपनी डायरी लिखी है। उसे डायरी इंटरनेट से भी चाढ़ी है। वह लिखती है कि बाद दोपहर 3 बजे उन्हों अपनी एक दोस्त का फोन आया कि उसकी प्यारी सहेली इस दुनिया च नहीं। वह अपने घर के बगीचे घूम फिर रही सी कि पता नहीं किस पास्यों गोली आई तो सीधी ही उसके सिर च लगी। एक खबर इन्नी भयानक सी कि इसने मैनू पागल ही कर दिता। मैनू पता नहीं लग रहा सी कि मैनू की कुछ हो रहा सी। अज मैं अपनी सहेली गवाई सी, कल नू की कुछ होना है इस बारे अल्लाह ही जानता है। कुछ दिन पहला साढ़े गुआंढ च एक औरत नू फौजियों ने मारिया सी। उस औरत ने उच्ची उच्ची रौला पाया सी, पर किसी ने उसके रौले वाल ध्यान नहीं दिता सी। फिर गली दी नुक्कड़ च पैंदे मकान चों 3 मुंडे उस औरत दे घर वल नू दौड़े सन। फौजियों ने उन्हां नू रोकिया सी, वह रोके नहीं सन। फौजियों ने उन्हां नू गोलियां नाल भुन दिता सी। वह किसी ते दया नहीं करते। कि इत्थों दा हरेक बाशिंदा फिदायन है? शाम दे 5 बजे हन, सड़क ते ट्रैफिक घट गया सी। असी जाने के गोरा माइकल, काला नैश ते मैं जरा क आराम विच होके खड़ गए। शीत लहर वग रही सी। अचानक ही रेडियो ते उच्ची आवाज़ आई, ए सस्पेक्ट एस्केप द चेक पोस्ट नंबर 1। साढ़े कन्न खड़े हो गए। फिर वार वार मैसेज सुन लगा। जदों सानू पता लगा कि सस्पेक्ट शहर वल बद रहा तो असी आपो अपने मिट्टी के बने मोर्चों खड़ के सीधे ही देख लगे। सस्पेक्ट एक औरत आ जिन्हें काले रंग के कपड़े पाए हुए आ। कुछ दिन पहला भी किसी इराकी औरत ने अपने ढिड नाल बंब बन के शहर के लोकल पुलिस स्टेशन नू उड़ाया सी। पहली चेक पोस्ट वालों हैड ऑफिस नू रिपोर्ट की जा रही सी। बाहरों एक कार आ रही सी, इस विच तकरीबन 10 जने बैठे सन। कार नू रुकण दा इशारा किया गया। कार हौली तो हो गई पर चेक पोस्ट तो 100 फुट पिछे ही रुक गई। कार च बैठे लोग बार बाहां कढ कढ के कोई इशारा करन लगे। दोपाशिए ने उन्हां नू कार अगे लियाउण नू कहा, पर कार उत्थे ही खड़ी रही। दोपाशिए ने उन्हां नू बाहर निकल के हथ खड़े करन नू कहा, पर उन्हां ए हुकम ना मन्या। फिर कार स्टार्ट हुई ते हिचकोले जे खांदी चेक पोस्ट वल वधण लगी। इंचार्ज नू इस विच आत्मघाती दस्ता होण दा शक होया। उसने गोली चलाउण दा हुकम दिता। जवाना ने कार च बैठिया सारिया नू मार मुकाया, पर कार विच्चों एक औरत दौड़न विच कामयाब हो गई। शक है कि उसने अपने ढिड नाल बंब बन्निया होया। असी खौफ भरिया नज़रां नाल सड़क वल देखण लगे, जिमें वह औरत साडे वल ही आ रही होवे। कल ही सुदाम हुसैन नू फड़िया सी, वड्डी गड़बड़ी दा खदशा सी। फिर एक हैलीकॉप्टर आ गया, वह उस औरत नू लभण च मदद करन ले आया। उसनू कुछ दिखाई नहीं दे रहा। सड़क दे दोही पासे उच्चिया उच्चिया झाड़ियां सन। रेडियो फिर बोलिया, सस्पेक्टेड औरत चेक पोस्ट नंबर 2 क्रॉस कर गई है। वह मेन सड़क छड़ के खब्बे पासे दीयां झाड़ियां विचों दी लंघ गई है। हुण वह शहर वल जा रही है। ये खबर सुनदियां ही साडियां उंगलां ट्रिगर ते दबा पाउण लगियां। पहला तो सानू यह लगा कि उस औरत नू साढ़े तक पहुँचने तो पहला ही 2 नंबर चैक पोस्ट वाले उड़ा देंगे। हुण जदों वह उत्थों भी लंघ आई तो असी समझ गए कि उसका अगला निशाना असी होवांगे। एक होर हैलीकॉप्टर आ गया। हैलीकॉप्टर च बैठिया नू
ਹੇਠਾਂ ਝਾੜੀਆਂ 'ਚੋਂ ਲੰਘਦੀ ਉਸ ਔਰਤ ਦੀ ਕੋਈ ਝਲਕ ਮਿਲੀ ਜਿਸ ਤੋਂ ਉਹਨਾਂ ਨੇ ਇਹ ਇਨਫੋਰਮੇਸ਼ਨ ਰੇਡੀਓ 'ਤੇ ਅਨਾਊਂਸ ਕਰਵਾ ਦਿੱਤੀ ਸੀ। ਸਸਪੈਕਟਡ ਸੁਸਾਈਡਲ ਔਰਤ ਨੇ ਕਾਲੇ ਰੰਗ ਦੇ ਕੱਪੜੇ ਪਾਏ ਹੋਏ ਆ। ਉਸਨੇ ਐਕਸਪਲੋਸਿਵ ਡਿਵਾਈਸ ਦੋਹਾਂ ਹੱਥਾਂ ਨਾਲ ਆਪਣੇ ਢਿੱਡ ਨਾਲ ਲਾ ਕੇ ਘੁੱਟ ਕੇ ਫੜੀ ਹੋਈ ਆ। ਉਹ ਤੇਜ਼ੀ ਨਾਲ ਅਗਾਂਹ ਜਾ ਰਹੀ ਆ। ਸਾਰੇ ਕੇਅਰਫੁੱਲ ਰਹਿਣ। ਅਸੀਂ ਅਟੈਂਸ਼ਨ ਹੋ ਕੇ ਖੜ ਗਏ। ਹੁਣ ਕੋਈ ਸ਼ੱਕ ਨਹੀਂ ਸੀ ਰਹਿ ਗਿਆ ਕਿ ਉਹਦਾ ਨਿਸ਼ਾਨਾ ਸਾਡੀ ਪੋਸਟ ਹੀ ਹੈ। ਸ਼ਾਮ ਦੇ ਘੁਸਮੁਸੇ 'ਚ ਮੈਨੂੰ 400 ਫੁੱਟ ਦੀ ਦੂਰੀ 'ਤੇ ਕਾਲੀ ਸ਼ਕਲ ਦਿਸੀ ਜੋ ਕਿ ਝਾੜੀਆਂ 'ਚੋਂ ਨਿਕਲ ਕੇ ਸੜਕ 'ਤੇ ਆ ਗਈ ਸੀ। ਸੜਕ 'ਤੇ ਆ ਕੇ ਉਸਨੇ ਆਲੇ ਦੁਆਲੇ ਦੇਖਿਆ। ਮੈਂ ਦੂਰੋਂ ਹੀ ਪਹਿਚਾਣ ਲਿਆ ਕਿ ਇਹ ਉਹੀ ਔਰਤ ਸੀ ਜਿਸ ਬਾਰੇ ਰੇਡੀਓ 'ਤੇ ਵਾਰ ਵਾਰ ਦੱਸਿਆ ਜਾ ਰਿਹਾ ਸੀ। ਅਟੈਂਸ਼ਨ, ਸ਼ੀ ਇਜ਼ ਮੂਵਿੰਗ ਟੂਵਰਡਸ ਅਸ, ਮਾਈਕਲ ਨੇ ਚੀਕਦਿਆਂ ਹੋਇਆ ਮੈਨੂੰ ਅਤੇ ਨੈਸ਼ ਨੂੰ ਚੇਤੰਨ ਕੀਤਾ। ਸਾਰਿਆਂ ਦੀਆਂ ਨਜ਼ਰਾਂ ਉਸ 'ਤੇ ਲੱਗ ਗਈਆਂ। ਫਿਰ ਉਹ ਸਾਡੇ ਵੱਲ ਨੂੰ ਤੁਰ ਪਈ। ਦੁਭਾਸ਼ੀਏ ਨੇ ਉਸ ਨੂੰ ਥਾਈਂ ਰੁਕਣ ਨੂੰ ਕਿਹਾ। ਸ਼ਾਇਦ ਉਸਦੀ ਆਵਾਜ਼ ਉਸ ਤੱਕ ਨਹੀਂ ਪਹੁੰਚੀ ਸੀ। ਉਹ ਹੌਲੀ ਹੌਲੀ ਤੁਰਦੀ ਸਾਡੇ ਵੱਲ ਆ ਰਹੀ ਸੀ। ਫਿਰ ਉਹ ਇੰਨਾ ਨੇੜੇ ਆ ਗਈ ਕਿ ਮੈਨੂੰ ਉਸਦੀ ਸ਼ਕਲ ਚੰਗੀ ਤਰ੍ਹਾਂ ਦਿਸੀ। ਉਹ ਖੜ ਗਈ। ਉਹ 22-23 ਸਾਲਾਂ ਦੀ ਦਰਮਿਆਨੇ ਕੱਦ ਦੀ ਔਰਤ ਸੀ। ਉਸਨੇ ਚੰਗੇ ਕੱਪੜੇ ਪਾਏ ਹੋਏ ਸਨ। ਉਸਨੇ ਦੋਹਾਂ ਹੱਥਾਂ 'ਚ ਫੜੀ ਹੋਈ ਪੋਟਲੀ ਜਿਹੀ ਘੁੱਟ ਕੇ ਢਿੱਡ ਨਾਲ ਲਾਈ ਹੋਈ ਸੀ। ਉਹ ਫਿਰ ਤੁਰ ਪਈ ਸੀ। ਦੁਭਾਸ਼ੀਏ ਨੇ ਉਸਨੂੰ ਵਾਰ ਵਾਰ ਰੁਕਣ ਨੂੰ ਕਿਹਾ। ਉਹ ਤਾਂ ਉੱਡ ਰਹੇ ਹੈਲੀਕਾਪਟਰਾਂ ਦੀ ਆਵਾਜ਼ ਕਰਕੇ ਸ਼ਾਇਦ ਉਸਨੂੰ ਦੁਭਾਸ਼ੀਏ ਦੀ ਆਵਾਜ਼ ਸੁਣੀ ਨਹੀਂ ਸੀ। ਜਦੋਂ ਉਸਨੂੰ ਦੁਭਾਸ਼ੀਏ ਦੀ ਆਵਾਜ਼ ਸੁਣੀ ਸੀ ਉਦੋਂ ਉਹ ਚੈੱਕ ਪੋਸਟ ਤੋਂ ਸਿਰਫ 100 ਫੁੱਟ ਦੀ ਦੂਰੀ 'ਤੇ ਆ ਗਈ ਸੀ। ਉਹ ਪੈਰ ਜੇ ਮਲਦੀ ਉੱਥੇ ਖੜ ਗਈ। ਮੈਨੂੰ ਪੋਟਲੀ 'ਚ ਬੰਬ ਨਹੀਂ ਕੋਈ ਬੱਚਾ ਲੱਗਦਾ ਹੈ। ਮੈਂ ਮੇਰੇ ਸੱਜੇ ਪਾਸੇ ਖੜ੍ਹੇ ਮਾਈਕਲ ਨੂੰ ਦੱਸਿਆ ਸੀ। ਤੂੰ ਕਿੱਦਾਂ ਕਹਿੰਦਾ? ਮੈਨੂੰ ਪੋਟਲੀ 'ਚੋਂ ਕੁਛ ਹਿਲਦਾ ਦਿਸਦਾ, ਮੈਂ ਪੂਰੇ ਯਕੀਨ ਨਾਲ ਉਸਨੂੰ ਦੱਸਿਆ। ਨੈਸ਼, ਤੂੰ ਹੈਰੀ ਦੀ ਗੱਲ ਸੁਣੀ ਆ? ਕੀ ਇਹ ਗੱਲ ਸੱਚੀ ਹੋ ਸਕਦੀ ਆ? ਮੈਂ ਇਸ ਬਾਰੇ ਸ਼ੋਰ ਨਹੀਂ ਹਾਂ। ਸ਼ੋਰ ਤਾਂ ਮੈਂ ਵੀ ਨਹੀਂ, ਪਰ ਮੈਨੂੰ ਇੱਦਾਂ ਲੱਗਦਾ। ਮੈਂ ਜਲਦੀ ਜਲਦੀ ਦੱਸਿਆ। ਮਾਈਕਲ ਅਤੇ ਨੈਸ਼ ਨੇ ਮੇਰੀ ਗੱਲ ਵੱਲ ਬਹੁਤਾ ਧਿਆਨ ਨਾ ਦਿੱਤਾ। ਉਹ ਪਹਿਲਾਂ ਨਾਲੋਂ ਜ਼ਿਆਦਾ ਚੇਤੰਨ ਹੋ ਗਏ। ਉਸਦੀਆਂ ਨਜ਼ਰਾਂ ਉਸ ਔਰਤ 'ਤੇ ਕੇਂਦਰਿਤ ਸਨ। ਉਂਗਲਾਂ ਟ੍ਰਿਗਰ 'ਤੇ ਟਿਕੀਆਂ ਹੋਈਆਂ ਸਨ। ਕੰਨ ਅਗਲੇ ਹੁਕਮ ਨੂੰ ਉਡੀਕ ਰਹੇ ਸਨ। ਉਹ ਸਾਡੀ ਚੈੱਕ ਪੋਸਟ ਤੋਂ ਸਿਰਫ 100 ਫੁੱਟ ਦੂਰੀ 'ਤੇ ਆ ਕੇ ਖੜ੍ਹ ਗਈ ਆ। ਸਾਡੇ ਰੇਡੀਓ ਓਪਰੇਟਰ ਨੇ ਸਾਡੇ ਇੰਚਾਰਜ ਦਾ ਮੈਸੇਜ ਹੈੱਡਕੁਆਟਰ ਨੂੰ ਭੇਜਿਆ ਸੀ। ਉਹਨੂੰ ਉੱਥੇ ਰੋਕਣ ਦੀ ਕੋਸ਼ਿਸ਼ ਕਰੋ। ਜੇ ਉਹ ਅਗਾਂਹ ਵਧੀ ਤਾਂ ਸ਼ੂਟ ਕਰ ਦਿਓ। ਓਕੇ। ਕੁਝ ਦੇਰ ਰੇਡੀਓ ਚੁੱਪ ਰਿਹਾ ਸੀ। ਮੇਰੀਆਂ ਨਜ਼ਰਾਂ ਉਸ ਔਰਤ ਦੇ ਚਿਹਰੇ 'ਤੇ ਜਾ ਟਿਕੀਆਂ ਸਨ। ਉਸਦੇ ਚਿਹਰੇ 'ਤੇ ਕਿਸੇ ਕਿਸਮ ਦਾ ਕੋਈ ਡਰ ਨਹੀਂ ਸੀ। ਚਿੰਤਾ ਜ਼ਰੂਰ ਸੀ। ਉਹ ਇੱਕ ਪਲ ਸਾਡੇ ਵੱਲ ਦੇਖਦੀ ਅਤੇ ਫਿਰ ਨੀਵੀਂ ਪਾ ਲੈਂਦੀ। ਉਹਨੂੰ ਕੋਈ ਕਾਹਲ ਨਹੀਂ ਸੀ। ਸ਼ਾਇਦ ਉਸਨੇ ਸੋਚਿਆ ਹੋਵੇਗਾ ਕਿ ਇੱਕ ਔਰਤ 'ਤੇ ਕਿਹੜਾ ਬੇਵਕੂਫ ਗੋਲੀ ਚਲਾਵੇਗਾ। ਮੈਂ ਨੈਸ਼ ਨੂੰ ਕਿਹਾ, ਦੇਖ ਇਹਦਾ ਚਿਹਰਾ ਕਿੱਦਾਂ ਪੀੜਾ ਜਿਹਾ ਆ, ਲੱਗਦਾ ਜਿੱਦਾਂ ਕੁਛ ਦਿਨ ਪਹਿਲਾਂ ਇਸਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਹੋਵੇ। ਨੈਸ਼ ਨੇ ਪੁੱਛਿਆ ਸੀ, ਤੈਨੂੰ ਇਸ ਗੱਲ ਦਾ ਕਿੱਦਾਂ ਪਤਾ? ਮੈਂ ਉਹਨੂੰ ਦੱਸਿਆ ਕਿ ਮੈਂ ਆਪਣੇ ਪਿੰਡ ਵਿੱਚ ਆਪਣੀਆਂ ਚਾਚੀਆਂ ਭਾਬੀਆਂ ਦੇਖੀਆਂ ਹਨ। ਨੈਸ਼ ਨੇ ਇਹੀ ਗੱਲ ਮਾਈਕਲ ਨੂੰ ਦੱਸੀ। ਮਾਈਕਲ ਨੇ ਕਿਹਾ, ਇਸ ਦਾ ਸੰਬੰਧ ਜ਼ਰੂਰ ਹੀ ਫਿਦਾਇਨ ਨਾਲ ਹੋਣਾ। ਮੈਂ ਦਾਅਵੇ ਨਾਲ ਕਹਿੰਦਾ, ਇਹਦੇ ਕੋਲ ਟਾਈਮ ਬੰਬ ਆ। ਜੇ ਬਚਣਾ ਚਾਹੁੰਦੀ ਹੁੰਦੀ ਤਾਂ ਆਪਣੇ ਦੋਵੇਂ ਹੱਥ ਖੜ੍ਹੇ ਕਰਕੇ ਥਾਂ ਰੁਕ ਜਾਂਦੀ। ਕਾਫੀ ਸੁੰਦਰ ਔਰਤ ਆ, ਪਰ ਕਿਹੜੇ ਕੰਮਾਂ 'ਚ ਪੈ ਗਈ ਕਮਲੀ? ਤੁਸੀਂ ਬਿਲਕੁਲ ਢਿੱਲੇ ਨਹੀਂ ਪੈਣਾ। ਮਾੜੀ ਜਿੰਨੀ ਅਣਗਹਿਲੀ ਵੀ ਸਾਡੀ ਮੌਤ ਦਾ ਕਾਰਨ ਬਣ ਸਕਦੀ ਆ। ਮੈਂ ਅਜੇ ਤੱਕ ਕਿਸੇ ਮਰਦੀ ਹੋਈ ਔਰਤ ਨੂੰ ਨੇੜਿਓਂ ਨਹੀਂ ਦੇਖਿਆ ਸੀ। ਆਪਣੇ ਹੱਥ ਖੜ੍ਹੇ ਕਰ ਲੈ, ਜਿੱਥੇ ਹੈ ਤੂੰ ਉੱਥੇ ਹੀ ਬਹਿ ਜਾ। ਸਾਡੇ ਇੰਚਾਰਜ ਦਾ ਹੁਕਮ ਦੁਭਾਸ਼ੀਏ ਨੇ ਉੱਚੀ ਬੋਲ ਕੇ ਉਸਨੂੰ ਸੁਣਾਇਆ, ਪਰ ਉਸ 'ਤੇ ਇਸ ਗੱਲ ਦਾ ਕੋਈ ਅਸਰ ਨਾ ਹੋਇਆ। ਉਹ ਸਾਡੇ ਵੱਲ ਸਿੱਧੀ ਹੀ ਦੇਖ ਰਹੀ ਸੀ। ਇਸੇ ਵਿਚਕਾਰ ਉਸਨੇ ਢਿੱਡ ਨਾਲ ਲਾਈ ਹੋਈ ਪੋਟਲੀ ਨੂੰ
ਖੱਬੇ ਪਾਸੇ ਵੱਲ ਖਿਸਕਾਇਆ ਸੀ। ਹੁਣ ਕੀ ਪੁਜ਼ੀਸ਼ਨ ਆ? ਹੈੱਡਕੁਆਟਰ ਵੱਲੋਂ ਪੁੱਛਿਆ ਗਿਆ। ਉਹ ਕੋਈ ਵੀ ਹੁਕਮ ਨਹੀਂ ਮੰਨ ਰਹੀ, ਇੱਕੋ ਥਾਂ 'ਤੇ ਖੜ੍ਹੀ ਆ। ਮੈਨੂੰ ਸ਼ੱਕ ਆ ਕਿ ਉਸ ਕੋਲ ਟਾਈਮ ਬੰਬ ਆ, ਉਸੇ ਦੇ ਫਟਣ ਦਾ ਇੰਤਜ਼ਾਰ ਕਰ ਰਹੀ ਆ। ਠੀਕ ਆ, ਦੋ ਵਾਰਨਿੰਗਸ ਦੇ ਕੇ ਉਸਨੂੰ ਸ਼ੂਟ ਕਰ ਦਿਓ। ਓਕੇ। ਫਿਰ ਇੰਚਾਰਜ ਦੇ ਕਹਿਣ 'ਤੇ ਦੁਭਾਸ਼ੀਏ ਨੇ ਦੋ ਵਾਰ ਵਾਰਨਿੰਗ ਦਿੱਤੀ ਸੀ। ਇੰਚਾਰਜ ਦੇ ਮੂੰਹੋਂ ਸ਼ੂਟ ਸ਼ਬਦ ਸੁਣਦਿਆਂ ਹੀ ਮੇਰੀ ਰਾਈਫਲ 'ਚੋਂ ਅੱਗ ਦੀ ਲਾਟ ਨਿਕਲੀ ਸੀ। ਅੱਖ ਦੇ ਝਮਕਣ 'ਚ ਹੀ ਉਹ ਔਰਤ ਮੂਧੇ ਮੂੰਹ ਸੜਕ 'ਤੇ ਡਿੱਗ ਪਈ ਸੀ। ਉਸਦਾ ਸਿਰ ਉੱਡ ਗਿਆ ਸੀ, ਪਰ ਉਸਦੇ ਹੱਥ ਜਿਉਂ ਦੇ ਤਿਉਂ ਢਿੱਡ ਦੁਆਲੇ ਪਏ ਸਨ। ਮਰ ਜਾਣ ਉਪਰੰਤ ਵੀ ਉਸਨੇ ਢਿੱਡ ਨਾਲ ਲਾਈ ਹੋਈ ਪੋਟਲੀ ਨਹੀਂ ਛੱਡੀ ਸੀ। ਇੰਚਾਰਜ ਨੇ ਸਾਨੂੰ ਪਿਛਾਂ ਹਟ ਜਾਣ ਦਾ ਹੁਕਮ ਦਿੱਤਾ ਸੀ। ਉਹਨੇ ਖਬਰਦਾਰ ਕੀਤਾ ਕਿ ਔਰਤ ਦੇ ਢਿੱਡ ਨਾਲ ਲੱਗਾ ਬੰਬ ਕਿਸੇ ਸਮੇਂ ਵੀ ਫਟ ਸਕਦਾ ਸੀ। ਅਸੀਂ ਛੇਤੀ ਦੇਣੀ ਪੋਸਟ ਖਾਲੀ ਕਰਕੇ ਪਿਛਾਂ ਹਟ ਗਏ। ਫਿਰ ਬੰਬ ਨਕਾਰਾ ਕਰਨ ਵਾਲੀ ਟੀਮ ਆਈ। 10 ਮਿੰਟਾਂ 'ਚ ਉਹਨਾਂ ਨੇ ਔਰਤ ਦਾ ਮ੍ਰਿਤਕ ਸਰੀਰ ਸਿੱਧਾ ਕੀਤਾ, ਉਸਦੇ ਹੱਥਾਂ ਨੂੰ ਪਿੱਛੇ ਹਟਾਇਆ, ਪੋਟਲੀ ਦੁਆਲਿਓ ਕੱਪੜਾ ਲਾਇਆ। ਸਾਰਿਆਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉੱਥੇ ਬੰਬ ਨਹੀਂ ਸੀ, ਉਹ ਤਾਂ ਉਸਦਾ ਬੁਖਾਰ ਤੋਂ ਪੀੜਿਤ ਪੁੱਤਰ ਸੀ। ਸ਼ੁਕਰੀਆ ਦੋਸਤੋ।